नमस्कार जी, स्वागत है तुहाडा सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਆਪਣੀ ਜਿਹੜੀ ਅੱਜ ਦੀ ਵੀਡੀਓ ਉਹਦੇ ਵਿੱਚ ਆਪਾਂ ਆਈਵੀ ਜਿਹੜੇ ਸੈਟਸ ਹੁੰਦੇ ਨੇ ਜਿਹੜੇ ਕਿ ਹਸਪਤਾਲ ਦੇ ਵਿੱਚ ਕੰਮ ਆਉਂਦੇ ਨੇ ਉਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਹੈ ਉਹ ਕਰਨ ਵਾਲੇ ਹਾਂ। ਠੀਕ ਹੈ ਜੀ, ਜਿਹੜੇ ਵੀ ਹੋਣਗੇ ਉਹ ਆਪਾਂ ਅੱਜ ਸਾਰੇ ਜਿਹੜੇ ਹੈਗੇ ਨੇ ਉਹ ਕਵਰ ਕਰ ਲਾਂਗੇ। ਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਆਉਣ ਵਾਲੀ ਵੀਡੀਓ ਦੀ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਠੀਕ ਹੈ ਜੀ, ਆਪਣੇ ਲਵੇ ਹੁਣ ਦਿਨ ਹੈਗੇ ਥੋੜੇ ਤੇ ਤਿਆਰੀ ਥੋੜੀ ਹੈ ਆਪਣੀ ਤੇਜ਼ ਤੁਸੀਂ ਵੀ ਕਰ ਦਿਓ। ਠੀਕ ਹੈ ਨਾ। ਤੇ ਫਸਟ ਆਈਵੀ ਜਿਹੜੇ ਸੈਟਸ ਹੁੰਦੇ ਨੇ, ਦੇਖੋ ਇਨਫਿਊਜ਼ਨ ਸੈਟ ਇਜ਼ ਯੂਜ਼ਡ ਫॉर ਇਨਫਿਊਜ਼ਨ ਆਫ ਆਈਵੀ ਫਲੂਇਡ ਐਂਡ ਫਲੂਇਡ ਡੈਰੀਵੇਟਿਵਸ। ਤੇ ਇਹਨਾਂ ਦਾ ਜਿਹੜਾ ਕੰਮ ਹੁੰਦਾ ਕੋਈ ਵੀ ਫਲੂਇਡ ਨੂੰ ਆਪਣੀ ਬੋਡੀ ਦੇ ਵਿੱਚ ਪਹੁੰਚਾਉਣ ਦਾ ਕੰਮ ਇਹਨਾਂ ਦੁਆਰਾ ਆਈਵੀ ਫਲੂਇਡਸ ਦੁਆਰਾ ਕੀਤਾ ਜਾਂਦਾ। ਠੀਕ ਹੈ, ਆ ਜਿਹੜੀ ਅੱਗੇ ਵਾਲਾ ਪੋਰਸ਼ਨ ਤੁਸੀਂ ਦੇਖ ਰਹੇ ਹੋ ਇਹ ਗਲੂਕੋਜ਼ ਦੀ ਬੋਤਲ, ਜਿਵੇਂ ਜੇਕਰ ਫਲੂਇਡ ਗਲੂਕੋਜ਼ ਹੈ ਉਹ ਕਿਸੇ ਬੰਦੇ ਤੇ ਲਾਣਾ ਹੈ ਤਾਂ ਇਹ ਗਲੂਕੋਜ਼ ਦੀ ਬੋਤਲ ਦੇ ਵਿੱਚ ਇਹ ਵਾਲਾ ਪਾਰਟਸ ਹੈ, ਇਹ ਵਾਲਾ ਅੱਗੇ ਵਾਲਾ ਪਾਰਟ ਗਲੂਕੋਜ਼ ਦੀ ਬੋਤਲ ਦੇ ਵਿੱਚ ਲਾਇਆ ਜਾਂਦਾ, ਜਿਹੜੀ ਕਿ ਇਹਦੇ ਉੱਤੇ ਆਪਾਂ ਗਲੂਕੋਜ਼ ਦੀ ਬੋਤਲ ਇੱਥੇ ਟੰਗ ਦਿੰਦੇ ਹਾਂ। ਠੀਕ ਹੈ, ਆ ਜਿਹੜਾ ਅੱਗੇ ਵਾਲਾ ਪਾर्ट है ये ਜਿਹੜੀ ਇਹਦੇ ਅੱਗੇ ਸਿਰਿੰਜ ਲਾਈ ਜਾਂਦੀ ਹੈ, ਜਿਹੜੀ ਕਿ ਕਿਸੇ ਵੀ ਪਰਸਨ ਕਿਸੇ ਵੀ ਪੇਸ਼ੈਂਟ ਦੇ ਜਿਹੜੀ ਬੋਡੀ ਦੇ ਵਿੱਚ ਨਰਵ ਦੇ ਵਿੱਚ ਇਹ ਵਾਲੀ ਪੋਰਸ਼ਨ ਲਾਈ ਜਾਂਦੀ ਹੈ। ਇਹ ਜਿਹੜਾ ਹੈਗਾ ਇਹਦੇ ਨਾਲ ਰੈਗੂਲੇਟ ਕਰਦੇ ਆ ਆਪਾਂ ਘੱਟ ਫਲੂਇਡ ਸਪਲਾਈ ਕਰਨਾ ਜਾਂ ਜ਼ਿਆਦਾ ਕਰਨਾ। ਠੀਕ ਹੈ ਜੀ, ਇਹਦਾ ਇਹ ਕੰਮ ਹੁੰਦਾ। ਠੀਕ ਹੈ, ਇਹ ਹੈ ਆਈਵੀ ਸੈਟਸ ਆਪਣੇ। ਨੈਕਸਟ ਆਪਾਂ ਗੱਲ ਕਰੀਏ ਜੇ ਹੁੰਦੇ ਨੇ ਬਲੱਡ ਟ੍ਰਾਂਸਫਿਊਜ਼ਨ ਸੈਟ। ਠੀਕ ਹੈ, ਆ ਜਿਹੜੇ ਪਿਛਲੇ ਵਾਲਾ ਮੈਂ ਦਿਖਾਇਆ ਸੀਗਾ ਇਹਦੇ ਨਾਲ ਆਪਾਂ ਗਲੂਕੋਸ ਪਹੁੰਚਾਉਂਦੇ ਆ ਬੋਡੀ ਦੇ ਵਿੱਚ ਜਾਂ ਫਿਰ ਹੋਰ ਕੋਈ ਫਲੂਇਡ ਹੋ ਗਿਆ। पर ਇਹਦੇ ਨਾਲ ਜਿਹੜੀ ਆਹ ਵਾਲੀ ਹੁੰਦੀ ਹੈ ਬਲੱਡ ਟ੍ਰਾਂਸਫਿਊਜ਼ਨ ਸੈਟ, ਇਹਦੇ ਨਾਲ ਆਪਾਂ ਕੀ ਕਰਦੇ ਹਾਂ ਜਿਹੜਾ ਬਲੱਡ ਹੁੰਦਾ ਖੂਨ ਹੁੰਦਾ, ਠੀਕ ਹੈ, ਉਹਨੂੰ ਆਪਾਂ ਕਿਸੇ ਵੀ ਬੋਡੀ ਦੇ ਵਿੱਚ ਕਿਸੇ ਪੇਸ਼ੈਂਟ ਦੀ ਬੋਡੀ ਦੇ ਵਿੱਚ ਪਹੁੰਚਾਉਂਦੇ ਹਾਂ। ਇਹਦਾ ਵੀ ਸੇਮ ਕੰਮ ਹੁੰਦਾ, ਆਹ ਰੋਕਣ ਮਤਲਬ ਉਹ ਸਪਲਾਈ ਦੇਣ ਵਾਲਾ, ਆਹ ਬੋਡੀ 'ਚ ਲੱਗਦਾ ਹੈ, ਇਹ ਆਪਣੀ ਜਿਹੜੀ ਬਲੱਡ ਦੀ ਬੋਤਲ ਹੁੰਦੀ ਹੈ ਉਹਦੇ ਵਿੱਚ ਇਹ ਲਗਾਇਆ ਜਾਂਦਾ ਹੈ। ਠੀਕ ਹੈ ਜੀ, ਨੈਕਸਟ ਆ ਗਿਆ ਆਪਣੇ ਲਵੇ ਸਿਰਿੰਜ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਨੇ। ਠੀਕ ਹੈ, ਸਿਰਿੰਜ ਜਿਹੜੇ ਵੀ ਲਾਉਂਦੇ ਆਪਾਂ ਕਿਸੇ ਵਿਅਕਤੀ ਦੇ ਸਿਰਿੰਜ ਉਹ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਨੇ। They are the instrument meant for injection or parenteral preparation into the body cavity. ठीक है, syringes are device used to propel drug into the body of various route. syringes ਕੀ ਕੰਮ ਆਉਂਦੀਆਂ ਨੇ, ਇੱਥੇ ਡਰਗ ਦਾ ਮਤਲਬ ਨਸ਼ਾ ਨਹੀਂ ਹੈਗਾ, ਡਰਗ ਦਾ ਮਤਲਬ ਦਵਾਈ ਹੈ ਇੱਥੇ। ਠੀਕ ਹੈ ਨਾ, ਜਿਹੜੀ ਦਵਾਈ ਹੈ ਕਿਸੇ ਵੀ ਜੇਕਰ ਬੋਡੀ ਦੇ ਵਿੱਚ ਪਹੁੰਚਾਉਣੀ ਹੈ ਤਾਂ ਉਹਦੇ ਲਈ ਆਪਾਂ ਸਿਰਿੰਜ ਦਾ ਇਸਤੇਮਾਲ ਕਰਦੇ ਹਾਂ। ਇਹ ਜਿਹੜੀ ਸਿਰਿੰਜ ਹੈ ਭਾਵੇਂ ਉਹ ਨਰਵ ਦੇ ਵਿੱਚ ਲਾਣੀ ਹੋਵੇ ਜਾਂ ਫਿਰ ਡਾਇਰੈਕਟਲੀ ਬੋਡੀ ਦੇ ਵਿੱਚ ਲਾਣੀ ਹੋਵੇ, ਦੋਨੋਂ ਤਰਫੋਂ ਇਹ ਸਿਰਿੰਜ ਦਾ ਆਪਾਂ ਇਸਤੇਮਾਲ ਕਰਦੇ ਹਾਂ। ਇਹ ਦੋ ਤਰ੍ਹਾਂ ਦੀ ਹੁੰਦੀਆਂ ਨੇ, ਇੱਕ ਤਾਂ ਰੀਯੂਜ਼ੇਬਲ ਲਿਊਰ ਹੁੰਦੀਆਂ ਨੇ ਤੇ ਦੂਜੀਆਂ ਗਲਾਸ ਦੀਆਂ ਹੁੰਦੀਆਂ ਨੇ। ਦਿਸ ਸਿਰਿੰਜ ਕੈਨ ਬੀ ਯੂਜ਼ਡ ਬੋਥ ਫॉर ਇੰਜੈਕਸ਼ਨ ਐਂਡ ਐਸਪੀਰੇਸ਼ਨ। ਇਹ ਦੋਨੋਂ ਵਾਸਤੇ ਇਸਤੇਮਾਲ ਕਰ ਸਕਦੇ ਆ, ਚਾਹੇ ਉਹ ਇੰਜੈਕਸ਼ਨ ਦੀ ਤਰ੍ਹਾਂ ਹੋਵੇ ਜਾਂ ਫਿਰ ਐਸਪੀਰੇਸ਼ਨ ਦੀ ਤਰ੍ਹਾਂ ਹੋਵੇ। ਇਟ ਇਜ਼ ਮੇਡ ਅਪ ਆਫ ਇਹ ਬਰੋਸਿਲਿਕੇਟ ਜਿਹੜਾ ਗਲਾਸ ਹੁੰਦਾ ਉਹਦੀ ਬਣੀ ਹੁੰਦੀ ਹੈ। ਠੀਕ ਹੈ, ਤੇ ਦੂਜੀ ਜਿਹੜੀ ਸੂਈ ਹੁੰਦੀ ਹੈ ਉਹ ਸਟੇਨਲੈਸ ਸਟੀਲ ਦੀ ਬਣੀ ਹੁੰਦੀ ਹੈ। ਠੀਕ ਹੈ, ਉਸ ਤੋਂ ਕੀ ਹੈ ਸਟੀਰਲਾਈਜ਼ ਕੀਤਾ ਜਾਂਦਾ ਯੂਜ਼ ਕਰਨ ਤੋਂ ਪਹਿਲਾਂ। ਸਟੀਰਲਾਈਜ਼ ਮਤਲਬ ਉਹਨੂੰ ਸਾਫ਼ ਕੀਤਾ ਜਾਂਦਾ ਹੈ ਆਪਾਂ ਜਦੋਂ ਉਹਨੂੰ ਇਸਤੇਮਾਲ ਕਰਦੇ ਹਾਂ ਉਸ ਤੋਂ ਪਹਿਲਾਂ। ਇਹ ਅੱਡ-ਅੱਡ ਹੁੰਦੀਆਂ ਨੇ, ਜਿਵੇਂ 2, 3, 5 ਤੇ 10 ਦੀ ਕੈਪੈਸਿਟੀ, ਉਸ ਤੋਂ ਬਾਅਦ 20 ml ਦੀ ਕੈਪੈਸਿਟੀ, ਯਾਨੀ ਕਿ ਅੱਡ-ਅੱਡ ਕੈਪੈਸਿਟੀ ਦੇ ਹੁੰਦੇ ਨੇ, ਜਿਵੇਂ 2 ml 3 ml 5 ml ਜਾਂ ਫਿਰ 20 ml ਦੀ ਜਿਹੜੀ ਕੈਪੈਸਿਟੀ ਹੈ ਉਹਦੇ ਵਿੱਚ ਇਹ ਹੁੰਦੀਆਂ ਨੇ। ਇਹ ਅੱਡ-ਅੱਡ ਕੈਪੈਸਿਟੀਆਂ ਦੇ ਵਿੱਚ ਅਵੇਲੇਬਲ ਜਿਹੜੀਆਂ ਉਹ ਹੁੰਦੀਆਂ ਨੇ। ਉਸ ਤੋਂ ਬਾਅਦ ਆਉਂਦੀਆਂ ਨੇ ਡਿਸਪੋਜ਼ੇਬਲ ਲਿਓਰ। ਇਹਦਾ ਕੀ ਕੰਮ ਹੁੰਦਾ, ਦਿਸ ਸਿਰਿੰਜ ਇਜ਼ ਮੇਡ ਅਪ ਮੈਡੀਕਲ ਗ੍ਰੇਡ ਪੋਲੀਪ੍ਰੋਪਾਈਲਿਨ। ਠੀਕ ਹੈ ਨਾ, ਇਹ ਕੀ ਹੈ, ਇਹ ਪੋਲੀਪ੍ਰੋਪਾਈਲਿਨ ਦੀ ਬਣੀਆਂ ਹੁੰਦੀਆਂ ਨੇ ਇਹ ਜਿਹੜੀਆਂ ਡਿਸਪੋਜ਼ੇਬਲ ਲਿਓਰ ਹੁੰਦੀਆਂ ਨੇ। ਦੋ ਪਾਰਟ ਹੁੰਦੇ ਨੇ ਇਹਦੇ ਵਿੱਚ। ਠੀਕ ਹੈ, ਸਟੀਰਲਾਈਨ ਫਾਰਮ ਤੇ ਲਿਓਰ ਨੋਜ਼ਲ। ਠੀਕ ਹੈ, ਇੱਕ ਸਟੀਰਲਾਈਨ ਫਾਰਮ ਦੇ ਵਿੱਚ, ਦੂਜੀ ਲਿਓਰ ਨੋਜ਼ਲ ਦੇ ਵਿੱਚ। ਡਾਇਗਰਾਮ ਅੱਗੇ ਆਊਗੀ ਉਹਦੇ ਨਾਲ ਸਮਝ ਆ ਜਾਊਗਾ। ਇਹ ਤੇ ਇਹਨਾਂ ਦਾ ਜਿਹੜਾ ਸਾਈਜ਼ਸ ਹੁੰਦੇ 3, 5 ਤੇ 20 ਤੇ 50 ml ਦੀ ਕੈਪੈਸਿਟੀ ਦੇ ਵਿੱਚ ਇਹ ਆਉਂਦੀਆਂ ਨੇ। ਉਸ ਤੋਂ ਬਾਅਦ ਹੁੰਦਾ ਟਿਊਬਰਕਲੋਲਿਨ ਡਿਸਪੋਜ਼ੇਬਲ ਸਿਰਿੰਜ। ਠੀਕ ਹੈ, ਇਹ ਜਿਹੜੀ ਆਪਾਂ ਛੋਟੀ ਡੋਜ਼ ਦਿੰਦੇ ਹਾਂ ਉਹਦੇ ਵਾਸਤੇ, ਇਹ ਸਮਾਲ ਡੋਜ਼ੇਸ ਵਾਸਤੇ ਕੰਮ ਆਉਂਦੀਆਂ ਨੇ, ਜਿਵੇਂ ਕਿ 0.5 ml ਤੋਂ ਲੈ ਕੇ 1 ml ਤੱਕ ਦੀ ਕੈਪੈਸਿਟੀ ਦੇ ਲਈ ਆਪਾਂ ਇਹਦਾ ਟਿਊਬਰਕਲੋਲਿਨ ਡਿਸਪੋਜ਼ੇਬਲ ਸਿਰਿੰਜ ਦਾ ਇਸਤੇਮਾਲ ਕਰਦੇ ਹਾਂ। ਇਹ ਰਹੀਆਂ ਜੀ ਸਾਰੀਆਂ, ਹੁਣ ਤੁਹਾਨੂੰ ਪਤਾ ਲੱਗ ਜਾਊਗਾ। ਇਹ ਹੁੰਦੀ ਹੈ ਡਿਸਪੋਜ਼ੇਬਲ, ਜਿਹੜਾ ਆਪਾਂ ਕਰਕੇ ਆਏ ਸੀਗੇ ਨਾ। ਡਿਸਪੋਜ਼ੇਬਲ ਮਤਲਬ ਇੱਕ ਵਾਰੀ ਟੀਕਾ ਲਾਤਾ। ਇਹ ਜਿਹੜਾ ਬੋਡੀ ਹੁੰਦੀ ਹੈ ਰਬੜ ਦੀ ਬਣੀ ਹੁੰਦੀ ਹੈ। ਠੀਕ ਹੈ ਨਾ, ਜਾਂ ਫਿਰ ਪੋਲੀਪ੍ਰੋਪਾਈਲਿਨ ਜਿਹੜਾ ਮਟੀਰੀਅਲ ਦੱਸਿਆ ਸੀ ਉਹਦੀ ਬਣੀ ਹੁੰਦੀ ਹੈ। ਉਸ ਤੋਂ ਬਾਅਦ ਆਹ ਤੇ ਜਿਹੜੀ ਆਹ ਸਿਰਿੰਜ ਸਟੇਨਲੈਸ ਸਟੀਲ ਦੀ ਹੈ। ਠੀਕ ਹੈ ਨਾ, ਇਹ ਡਿਸਪੋਜ਼ੇਬਲ ਹੈ, ਇੱਕ ਵਾਰ ਲਾਈ ਬੰਦੇ ਦੇ, ਉਸ ਤੋਂ ਬਾਅਦ ਇਹ ਦੁਬਾਰਾ ਨਹੀਂ ਲੱਗਦੀ, ਇਹਨੂੰ ਆਪਾਂ ਡੇਕ ਦਿੰਦੇ ਹਾਂ। ਠੀਕ ਹੈ ਨਾ, ਉਸ ਤੋਂ ਬਾਅਦ ਟਿਊਬਰਕਲੋਲਿਨ, ਆਹ ਹੁਣੇ ਕਰਕੇ ਆਏ ਸੀ ਨਾ, ਮੈਂ ਤੁਹਾਨੂੰ ਦਿਖਾਉਣਾ ਕਿੱਥੇ ਆ ਰਹੀ ਟਿਊਬਰਕਲੋਲਿਨ। ਇਹ ਬਿਲਕੁਲ ਛੋਟੀ 0.5 ਤੋਂ ਲੈ ਕੇ 1 ml ਦੀ ਕੈਪੈਸਿਟੀ, ਛੋਟੀ ਜੀ ਹੈ ਨਾ, ਛੋਟਾ ਜਿਹਾ ਇਹਦੇ ਵਿੱਚ ਜਿਹੜੀ ਦਵਾਈ ਆਉਂਦੀ 0 ਤੋਂ 5 ml ਤੋਂ ਲੈ ਕੇ 1 ml ਤੱਕ ਦੀ ਦਵਾਈ ਬਸ ਇਸ 'ਚ ਆਉਂਦੀ ਹੈ। ਉਹ ਲਾਉਣ ਵਾਸਤੇ इंसुलिन ਦੇ ਤੁਸੀਂ ਟੀਕੇ ਮੋਸਟਲੀ ਦੇਖੇ ਹੋਣੇ, ਉਹ ਐਵੇਂ ਛੋਟੀ ਜੀ ਜਿਹੜੀ ਮਾਤਰਾ ਦੇ ਉਹ ਲਾਏ ਜਾਂਦੇ ਨੇ। ਤੇ ਤੁਸੀਂ ਦੇਖਿਆ ਵੀ ਹੋਣਾ ਟੀਵੀ ਦੇ ਵਿੱਚ ਜਾਂ ਕਿਸੇ ਹੋਰ ਦੇ ਵਿੱਚ ਇਹ ਜੀਆਂ ਸੂਈਆਂ। ਠੀਕ ਹੈ ਨਾ,
उस तो बाद आती है ये रीयूजेबल है। रीयूजेबल यानी कि ये ग्लास की बनी होंगी है, जो ये पोर्शन है सारा तुम देख सकते हो, ग्लास तुहानूं दिख रहा होना, इनू आप बार बार रीयूज कर सकते हैं। अगे वाली जी हैगी इत्थे जी सूई लगती है उन्होंने चेंज करना पैंदा। आह जी बोतल है इनू रीयूजेबल आप बार बार इस्तेमाल है वो कर सकते हैं। ठीक है जी, देख लो तिन्नों दे विच की डिफरेंस है। ठीक है, आ गया होना समझ हुण तुहानूं। ते जिहड़ा मैं ये करवाया डिस्पोजेबल, ट्यूबरकुलिन ते रीयूजेबल, सारे तिन्ने तुहानूं पता लग गया होना सिरिंजेस दे विच। ठीक है ना, आ तिन्ने अड्ड तरह दी सिरिंजेस ने। ठीक है जी, हुण गल करते हैं आप आईवी कैन्यूला दी। ये ठीक है ना, आ तुसीं देखिया होना आईवी कैन्यूला, ये जिहड़ी सूई है ये पेशेंट दे बॉडी दे विच लगाई जाती है, नर्व दे विच, हथे यानी कि अपना हत्थ है उहदे उपरले पासे नस दे विच लाई जाती है। तो इहदे नाल रेगूलेट करते हैं किन्ना ओह पहुंचाउणा है अंदर जो भी इहदे विच मटीरियल फ्लूइड दिता जा रहा है। ठीक है ना, इहदे बारे गल करते हैं की काम होंदा। एंड कैन्यूला और आईवी कैन्यूला इज ए ट्यूब, एक ट्यूब की तरह होंदी है दैट कैन बी इंसर्टेड इनटू द बॉडी दे विच इंसर्ट की जाती है। ऑफन द डिलीवरी और रिमूवल ऑफ द फ्लूइड, चाहे तो कोई फ्लूइड बॉडी दे विच पाना है या फिर कोई फ्लूइड बॉडी चों कड्ढना है, दोनों तरीके नाल यह आईवी कैन्यूला वो काम करती है। ठीक है, इनू की है नस दे विच लगाया जाता है। वीन का मतलब क्या होंदा है, अपनी जिहड़ी नसां ने उहदे विच इनू लगाया जाता है आईवी कैन्यूला नू, प्राइमरली फॉर द एडमिनिस्ट्रेशन एंड इंटरवेनस फ्लूइड। ठीक है, फॉर ऑब्टेनिंग ब्लड सैंपल और एडमिनिस्ट्रेटिंग मेडिसिन। ठीक है, ब्लड सैंपल कोई अपने बॉडी चो ब्लड सैंपल लेना तां भी इहदे नाल आपां लै सकते हैं। ਇਹਦਾ ਜਿਹੜਾ ਹੈਗਾ ਐਵਰੇਜ ਸਾਈਜ਼ ਜਿਹੜਾ ਹੁੰਦਾ ਇਹਦਾ ਆਈਵੀ ਕੈਨੂਲਾ ਦਾ 14 ਤੋਂ ਲੈ ਕੇ 26 ਗੋਜ ਦਾ ਹੁੰਦਾ ਹੈ। ਠੀਕ ਹੈ ਨਾ, 14 ਤੋਂ ਲੈ ਕੇ 26 ਗੋਜ ਦੇ ਵਿੱਚ ਇਹਦਾ ਸਾਈਜ਼ ਜਿਹੜਾ ਹੁੰਦਾ, ਜਿਹੜਾ 14 ਹੁੰਦਾ ਸਭ ਤੋਂ ਵੱਡਾ ਹੁੰਦਾ ਤੇ 26 ਵਾਲਾ ਹੁੰਦਾ ਉਹ ਸਭ ਤੋਂ ਛੋਟਾ ਸਾਈਜ਼ ਹੁੰਦਾ ਹੈ। ਇਹਦੀ ਡਾਇਗਰਾਮ ਦੇਖ ਲਓ, ਇਹ ਇਹਦੀ ਡਾਇਗਰਾਮ ਹੈ ਆਈਵੀ ਕੈਨੂਲਾ ਦੀ। ਇਹ ਤੁਸੀਂ ਦੇਖਿਆ ਹੋਣਾ ਪੇਸ਼ੈਂਟ ਦੇ ਹੱਥ ਦੇ ਉੱਤੇ ਜਿਹੜਾ ਹੈਗਾ ਉਹ ਲਗਾਇਆ ਜਾਂਦਾ ਹੈ। ਠੀਕ ਹੈ ਨਾ, ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ऑटोस्कोप ਕੀ ਹੁੰਦਾ ਹੈ। ਇਹ ਤੁਸੀਂ ऑटोस्कोप है ठीक है, ये भी देखिया होना, ਇਹਦੇ ਬਾਰੇ ਗੱਲ ਕਰਦੇ ਕਿ ਇਹ ਕੀ ਚੀਜ਼ ਹੁੰਦਾ ਹੈ। ਇਹ ਕੀ ਹੈ, ਇੱਕ ਮੈਡੀਕਲ ਡਿਵਾਈਸ ਹੈ, ਲੁੱਕ ਇਨਟੂ ਦਾ ਈਅਰ, ਕਿਸੇ ਦੇ ਵਿਅਕਤੀ ਦੇ ਪੇਸ਼ੈਂਟ ਦੇ ਕੰਨ ਦੇ ਵਿੱਚ ਦੇਖਣ ਵਾਸਤੇ ਆਪਾਂ ਇਹਨੂੰ ऑटोस्कोप ਦਾ ਇਸਤੇਮਾਲ ਕਰਦੇ ਹਾਂ। ਠੀਕ ਹੈ ਨਾ, ਜੇ ਤੁਸੀਂ ਈਅਰ ਵਾਲਾ ਕੋਈ ਡਾਕਟਰ ਕੰਨ ਵਾਲਾ ਕੋਈ ਡਾਕਟਰ ਉਹਦੇ ਕੋਲ ਗਏ ਹੋਣੇ ਤਾਂ ਉਹਦੇ ਕੋਲ ਇਹ ਇੰਸਟਰੂਮੈਂਟ ਜ਼ਰੂਰ ਮਿਲੂਗਾ, ਇਹਨੂੰ ऑटोस्कोप ਕਹਿੰਦੇ ਨੇ। ਠੀਕ ਹੈ, ਇਹਦੇ ਕਾਰਨ ਕੀ ਹੁੰਦਾ, ਡਿਜ਼ੀਜ਼ ਵਿਚ ਮੇ ਬੀ ਡਾਇਗਨੋਸਡ by an otoscope include otitis media, otitis externa, infection of the middle and outer part of the ear respectively। ਇਹਦਾ ਕੀ ਕੰਮ ਹੁੰਦਾ ਹੈ, ਇਹ ਇੱਕ ਤਾਂ ਇਹਦਾ ਚੈੱਕ ਕਰਨ ਦਾ ਕੰਮ ਹੁੰਦਾ ਹੈ ਕੰਨ ਦੇ ਵਿੱਚ, ਤੇ ਦੂਜਾ ਕੀ ਹੁੰਦਾ ਕੋਈ ਵੀ ਜੇਕਰ ਉਹਦੇ ਵਿੱਚ ਆਪਣਾ ਜਿਹੜਾ ਆਊਟਰ ਪਾਰਟ ਹੈ ਈਅਰ ਦਾ ਜਾਂ ਫਿਰ ਇਨਰ ਪਾਰਟ ਦੇ ਵਿੱਚ ਜਾਂ ਫਿਰ ਇਨਫੈਕਸ਼ਨ ਹੈ, ਠੀਕ ਹੈ, ਜਾਂ ਫਿਰ ਮਿਡਲ ਜਾਂ ਆਊਟਰ ਪਾਰਟ ਦੇ ਵਿੱਚ ਇਨਫੈਕਸ਼ਨ ਹੈ, ਉਹਨੂੰ ਠੀਕ ਕਰਨ ਦਾ ਕੰਮ ਜਿਹੜਾ ऑटोस्कोप ਦਾ ਹੁੰਦਾ ਹੈ। ਠੀਕ ਹੈ ਨਾ, ਇਹ ਜਿਹੜਾ ਪਾਰਟ ਹੈ ਆਪਣੇ ਕੰਨ ਦੇ ਵਿੱਚ ਜਾਂਦਾ ਹੈ। ठीक है, ये पूरी ये मशीन है तो इत्थे मतलब है ने जेडे डॉक्टर ने अख लगा के इधर देखते हैं तो यह चेक करके जोड़ा भी है वो दस दिंदा कि कंन दे विच की प्रॉब्लम चल रही है। ये हुंदा जी अपना ऑटोस्कोप। ठीक है, उस तो बाद ये गल कर रहे हैं ऑप्थेल्मोस्कोप की हुंदा है। ठीक है ना, आ देखो ऑप्थेल्मोस्कोप दी डायग्राम है, ਇਹਦਾ ਕੀ ਕੰਮ है। इज ए ऑप्थेल्मोस्कोप इज ए टेस्ट दैट अलो ए हेल्थ प्रोफेशनल टू इनसाइड द फंडस ऑफ द आई। ਇਹ ਕੀ ਹੈ, ਇਹ ਬਸ ਇਹ ਤੁਸੀਂ ਇਹ ਯਾਦ ਰੱਖਣਾ ਜੀ, ऑप्थेल्मोस्कोप ਆ ਗਿਆ ਤਾਂ ਕਿਹਦੇ ਵਾਸਤੇ, ਇਹ ਆਈ ਵਾਸਤੇ, ਅੱਖ ਵਾਸਤੇ ਹੈ। ਠੀਕ ਹੈ, ਤੇ ਇਸ ਤੋਂ ਜਿਹੜਾ ਪਿਛਲਾ ਸੀਗਾ ऑटोस्कोप ਆ ਗਿਆ ਇਹ ਕੰਨ ਵਾਸਤੇ। ਬਸ ਇੰਨਾ ਕੀ ਯਾਦ ਰੱਖਣਾ, ਬਾਕੀ ਇੰਨਾ ਕੁਝ ਯਾਦ ਕਰਨ ਦੀ ਲੋੜ ਨਹੀਂ ਕਿ ਕੀ ਕੁਝ ਕਰਦਾ ਹੈ, ਬਸ ਸਿੰਪਲ ਠੀਕ ਹੀ ਕਰਦਾ ਹੋਊਗਾ ਜਾਂ ਦੇਖਦਾ ਹੋਊਗਾ। ਠੀਕ ਹੈ ਨਾ, ਇਹ ਕਿਹਦੇ ਵਾਸਤੇ ਕੰਮ ਕੀਤਾ ਜਾਂਦਾ, ਡਿਟੈਕਟ ਤੇ ਐਵਲੂਏਟ ਸਿੰਪਟਮਸ ਆਫ ਰੈਟੀਨਲ ਡਿਟੈਚਮੈਂਟ ਆਫ ਦੀ ਆਈ ਡਿਜ਼ੀਜ਼ ਸੱਚ ਐਸ ਗਲੋਕੋਮਾ। ਠੀਕ ਹੈ, ਬਈ ਜਿਹੜੀ ਅੱਖ ਹੈ ਉਹਦੇ ਵਿੱਚ ਕੋਈ ਉਹ ਡਿਟੈਕਟ ਕਰਦਾ ਸਿੰਪਟਮਸ ਦੇਖਦਾ, ਆਪਣਾ ਜਿਹੜਾ ਰੈਟੀਨਾ ਹੁੰਦਾ ਉਹ ਡਿਟੈਚ ਤਾਂ ਨਹੀਂ ਹੋਇਆ ਆਈ ਤੋਂ। ਠੀਕ ਹੈ, ਕੋਈ ਬਿਮਾਰੀ ਬਮੂਰੀ ਤਾਂ ਨਹੀਂ, ਬਸ ਇਹਦਾ ਹੀ ਇਹ ਜਿਹੜਾ ऑप्थेल्मोस्कोप ਦਾ ਇਹਦਾ ਕੰਮ ਹੁੰਦਾ। ਇਹਦੀ ਜਿਹੜੀ ਆ ਡਾਇਗਰਾਮ ਹੈ ਦੇਖ ਲਓ। ਠੀਕ ਹੈ, ਇੱਕ ਪਾਸੇ ਆਹ ਜਿਹੜਾ ਹੈਗਾ ਇੱਧਰਲੇ ਪਾਸੇ ਪੇਸ਼ੈਂਟ ਨੂੰ ਬਿਠਾਇਆ ਜਾਂਦਾ, ਇੱਧਰਲੇ ਪਾਸੇ ਡਾਕਟਰ ਬੈਠਦਾ ਚੈੱਕ ਕਰਦਾ ਕਿ ਸਾਰਾ ਕੁਝ ਅੱਖ ਦੇ ਵਿੱਚ ਰੈਟੀਨਾ ਜਿਹੜਾ ਉਹ ਸਹੀ ਪਲੇਸ ਹੈਗਾ ਕਿ ਨਾ, ਉਹ ਸਹੀ ਕੰਮ ਕਰ ਰਿਹਾ ਜਾਂ ਫਿਰ ਨਹੀਂ। ਠੀਕ ਹੈ ਜੀ, ਇਹਦਾ ਹੀ ਕੰਮ ਹੁੰਦਾ। ਉਸ ਤੋਂ ਬਾਅਦ ਜਿਹੜੇ ਹੈਗੇ ਨੇ ਆਹ ਜਿਹੜੀਆਂ ਹੈਗੀਆਂ ਨੇ ਗਲੋਕਸੋਸਕਿਟ ਆ ਗਈਆਂ, ਇਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਵਰ ਕਰਾਂਗੇ। ਠੀਕ ਹੈ, ਗਲੋਕਸਟੋਮੀ ਸਕਿਟ ਇਹਦਾ ਕੀ ਕੰਮ ਹੁੰਦਾ, ਇਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਜਿਹੜਾ ਹੈਗਾ ਆਉਣ ਵਾਲੀ ਵੀਡੀਓ ਦੇ ਵਿੱਚ ਇਹਦੇ ਬਾਰੇ ਦੇਖਾਂਗੇ। ਠੀਕ ਹੈ ਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਥੈਂਕ ਯੂ ਜੀ।